कंगना रनौत की गल की एक एक्सैप्शनल एक केस है। असी कंगना रनौत को कल ना देखिए, हो सकता मानसिक रूप से बीमार हो लिखता वोदी मर्जी, वो अपने हो सकता किसी बेनीफिट लिए कर रही होने गांह कोई सियासत कोई बड़ा लाभ लेना हो। असी प्रियंका चोपड़ा नू देखिए, असी सोनम कपूर नू देखिए, ब्रिटिश जनता नू देखिए, सोनू सूद नू देखिए जिन्होंने किसानों के हक च नारा मारिया हा दा, चाहे वह रोटी बन जाए कुछ बन जाए, जिहड़ा ढिड दी अग नू बुझाउंदा ना वह बंदा किसानी नाल जुड़िया। वो अपने मन की बात सुनाते रहेंगे जी, हम लोगों का कहना अभी पढ़ते रहने व्हाट्सएप तो तुम पढ़ते होना भी अगली बार प्रधानमंत्री वो चुनो जो विह भरिया हो, जो मन की बात घर वाली ना करे तो काम की बात साढ़े नाल करे। तुसी देख रहे हो D5 चैनल पंजाबी, ते मैं हाँ चमकौर सिंह लोको। दर्शको तुहानू पता है कि किसान आ जिहड़े दिल्ली दे सिंघू बॉर्डर दे उत्ते डेरे लाई बैठे ने, प्रधानमंत्री साहब आ मन की बात सुना रहे ने पर किसानां दे मन की बात नहीं सुन रहे। अज पूर्ण रूप दे विच भारत बंद किया होया किसानां दा, इत्थे वड्डा मोर्चा है जिथे वक् वक् समाज सेवी किसान जथेबंदियां ने उत्थे फिल्मी अदाकार भी इस अंदोलन हुलारा देने लिए पहुँच रहे हैं। सो अपने नाल हरिंदर भुल्लर जी आ जिन्हां नूं तुसीं आम ही पंजाबी फिल्मों के देखा होना, वड्डा नामा कमाया पंजाबी लोगों के नाल जुड़े हुए ने, किसानी के नाल जुड़े हुए ने। सो उन्होंने आप गलबात करते भुल्लर साहब, पहला तो D5 चैनल पंजाबी वालों धन्यवाद जी। एन शुक्रिया जी, D5 का भी शुक्रिया इस लोक लहर में जोड़े कवरेज कर रहे हैं, लोगों की आवाज़ जिहड़े घरे बैठे ने देशों विदेशों बैठे उन्होंने तक लोगों की आवाज़ पहुँच रही। D5 तो भी बहुत बहुत शुक्रिया जी। भुल्लर साहब, किसान आ जिहड़े लगातार 3 महीनों तो संघर्ष कर रहे हैं, प्रधानमंत्री जी सुन नहीं रहे, किवें देखते हो पहला तो ये प्रधानमंत्री नूं किवें देखते हो? वो अपने मन की बात सुनाते रहेंगे जी, हम लोगों का कहना अभी पढ़ते रहने व्हाट्सएप तो तुम पढ़ते होना भी अगली बार प्रधानमंत्री वो चुनो जो विह भरिया हो, जो मन की बात घर वाली ना करे तो काम की बात साढ़े नाल करे। सो ये हाँ, मन की बात करने वास्ते एक पार्टनर चाहिए, ये तो चलो रही हासे मजाक की गल, पर मेरा ख्याल है भी एड्डी वड्डी जो लोग लहर बन जाए, जो एक पासड़ हो जाए लोग, तो उदो फिर उस फैसले मनद, क्योंकि वो लोगों के प्रतिनिधि ने, लोगों द्वारा चुने हुए हैं, तो उन्होंने चाहिए इस गल मन लैन। जे देखा जाए वड्डी पद्धर ते गायक और फिल्मी स्टार पहुँच रहे ने, किहो जिहा समर्थन दे रहे हो, की अगे जा के किसानां लई कर रहे हो, जां सुनेहा की दे रहे हो लोकां नूं, की मैसेज दे रहे हो? कोई भी बंदा चाहे किसी भी खिते नाल संबंधित आ, वो हर बंदा जिहड़ा रोटी खांदा वो किसानी नाल ही संबंधित है, क्योंकि खेत चो जो उगेगा उही किसी ना किसी रूप, चाहे वह ब्रैड बन जाए, चाहे वह रोटी बन जाए, कुछ बन जाए, जिहड़ा ढिड दी अग नूं बुझाउंदा ना वो बंदा किसानी नाल जुड़िया, तो इहदा मतलब असी सारे किसी ना किसी तरीके नाल किसानी नाल जुड़े हैं। सो किसानी नाल जुड़े होण करके हर बंदा आपो अपने तरीके नाल, जिहड़े किसान जथेबंदियां नूं अपने तरीके नाल, कलाकार भाईचारा तुसीं देख रहे हो पहले दिन तो ही, साडे कमर गरेवाल हुरी मुंडा जस बाजवा तो होर बहुत सारे जिहड़े ने परमानेंटली इत्थे बैठे हुए, सानूं भी अज्ज चौथा दिन हो गया, असीं भी टेंट तंबू ला के वो बैठे हुए हैं कुंडली बॉर्डर ते। सो हर बंदा इस लोक लहर दे नाल इस करके जुड़िया कि एड्डी वड्डी लहर बनी है, इहदा हिस्सा बनना अपने आप दे विच इक बड़ी माणमती प्राप्ति है। जे देखा जाए तुसीं कहा भी जो भी अनाज खांदा है किसानी नाल जुड़िया होया, पर कई जिवें कंगना रनौत वर्गे आ तुसीं देखिया होना, उह कहिंदे 100-100 रुपये ते दिहाड़ी आ रहे, थोनू लगदा भी आह लोक आ जिहड़े दिहाड़ी ते लिआंदे होणे, जां मोदी साहब कह रहे इह चंद लोक ही आ जां खालिस्तानी आ, ਤੁਸੀਂ ਇੱਥੇ ਪਹੁੰਚੋ ਤੁਹਾਨੂੰ ਲੱਗਿਆ ਵੀ ਕੋਈ ਅਜਿਹੀ ਨਹੀਂ? ਜਿਹੜੀ ਤੁਸੀਂ ਕੰਗਣਾ ਰਣੌਤ ਦੀ ਗੱਲ ਕੀਤੀ ਇੱਕ ਐਕਸੈਪਸ਼ਨਲ ਇੱਕ ਕੇਸ ਹੈ। ਅਸੀਂ ਕੰਗਣਾ ਰਣੌਤ ਨੂੰ ਇਕੱਲੀ ਨੂੰ ਨਾ ਦੇਖੀਏ, ਹੋ ਸਕਦਾ ਉਹ ਮਾਨਸਿਕ ਰੂਪ 'ਚ ਬਿਮਾਰ ਹੋਵੇ, ਅਸੀਂ ਪ੍ਰਿਯੰਕਾ ਚੋਪੜਾ ਨੂੰ ਦੇਖੀਏ, ਅਸੀਂ ਸੋਨਮ ਕਪੂਰ ਨੂੰ ਦੇਖੀਏ, ਬ੍ਰਿਟਿਸ਼ ਜਨਟਾਂ ਨੂੰ ਦੇਖੀਏ, ਸੋਨੂ ਸੂਦ ਨੂੰ ਦੇਖੀਏ ਜਿਨ੍ਹਾਂ ਨੇ ਕਿਸਾਨਾਂ ਦੇ ਹੱਕ 'ਚ ਨਾਰਾ ਮਾਰਿਆ ਹਾ ਦਾ, ਇੱਕ ਬੰਦਾ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ, ਕਿਉਂਕਿ ਮਾਨਸਿਕ ਪ੍ਰੋਬਲਮ ਕਿਸੇ ਨੂੰ ਵੀ ਹੋ ਸਕਦੀ ਹੈ, ਅਸੀਂ ਉਹਦੇ ਮੁੱਦੇ ਨੂੰ ਲੈ ਕੇ ਬੈਠੀ, ਕਿਉਂਕਿ ਉਹਨੇ ਲਿਖਤਾ ਉਹਦੀ ਮਰਜ਼ੀ, ਉਹ ਆਪਣੇ ਹੋ ਸਕਦਾ ਕਿਸੇ ਬੈਨੀਫਿਟ ਲਈ ਕਰ ਰਹੀ ਹੋਵੇ, ਉਹਨੇ ਗਾਂਹ ਕੋਈ ਸਿਆਸਤ ਦੇ ਵਿੱਚ ਕੋਈ ਵੱਡਾ ਲਾਭ ਲੈਣਾ ਹੋਵੇ, ਜਾਂ ਇਨ ਫਿਊਚਰ ਉਹ ਕਿਸੇ ਨਾ ਕਿਸੇ ਤਰ੍ਹਾਂ ਨਾਲ ਕੋਈ ਫਾਇਦਾ ਲੈਣਾ ਚਾਹੁੰਦੀ ਹੋਵੇ ਤਾਂ ਕਹਿੰਦਾ, ਤਾਂ ਮੇਰੇ ਖਿਆਲ 'ਚ ਉਹਦੀ ਮੈਂਟਲ ਪ੍ਰੋਬਲਮ ਹੈ, ਆਪਾਂ ਨੂੰ ਨੈਗੇਟਿਵ ਪੱਖ ਨਹੀਂ ਦੇਖਣਾ ਚਾਹੀਦਾ, ਪੋਜ਼ਿਟਿਵ ਦੇਖਣਾ ਚਾਹੀਦਾ, ਸਾਡੇ ਨਾਲ ਜੁੜ ਕਿੰਨੇ ਰਹੇ। ਠੀਕ ਹੈ ਭੁੱਲਰ ਸਾਹਿਬ, ਲੰਮਾ ਸੰਘਰਸ਼ ਚੱਲਣ ਦੀ ਆਸ ਹੈ, ਕੱਲ੍ਹ ਨੂੰ ਵੀ ਮੀਟਿੰਗ ਰੱਖੀ ਗਈ ਆ, ਤੁਹਾਨੂੰ ਲੱਗਦਾ ਹੈ ਕੀ ਮਨ ਤੁਹਾਡਾ ਕਹਿੰਦਾ ਮੋਦੀ ਮੰਨੂ ਜਾਂ ਹਜੇ ਇਸੇ ਤਰ੍ਹਾਂ ਲੰਮਾ ਸੰਘਰਸ਼ ਚੱਲੂ, ਤੁਸੀਂ ਤੁਹਾਡਾ ਨਾਲ ਹੀ ਸਹਿਯੋਗ ਰਹੂਗਾ? ਇਹ ਹੁਣ ਕੱਲ੍ਹ ਨੂੰ 9 ਤਰੀਕ ਨੂੰ ਪਤਾ ਲੱਗ ਜਾਏਗਾ, ਅੱਜ 8 ਦਾ ਬੰਦ ਪੂਰੇ ਭਾਰਤ ਦੇ ਵਿੱਚ ਬੜਾ ਸਫਲ ਹੈ, ਹਰ ਜਗ੍ਹਾ ਤੋਂ ਖਬਰ ਆ ਰਹੀ ਹੈ ਵੀ ਬਹੁਤ ਸਫਲਤਾਪੂਰਵਕ, ਕਿਉਂਕਿ ਹਰ ਬੰਦਾ ਮਜਬੂਰੀ ਬਸ ਨਹੀਂ
ਦਿਲੋਂ ਸਪੋਰਟ ਕਰ ਰਿਹਾ ਤੇ ਜਦੋਂ ਦਿਲੋਂ ਸਪੋਰਟ ਕਰ ਰਿਹਾ ਹੋਵੇ ਤਾਂ ਫਿਰ ਹਾਕਮਾਂ ਨੂੰ ਸਮਝ ਜਾਣਾ ਚਾਹੀਦਾ ਕਿ ਜੇ ਤੁਸੀਂ ਹਾਕਮ ਹੋ ਤੁਹਾਨੂੰ ਲੋਕਾਂ ਨੇ ਚੁਣਿਆ ਜਨ ਪ੍ਰਤੀਨਿਧੀ ਹੋ ਜੇ ਲੋਕ ਚੁਣ ਕੇ ਭੇਜ ਸਕਦੇ ਤਾਂ ਲੋਕ ਖਿੱਚ ਵੀ ਸਕਦੇ ਆ ਉਮੀਦ ਕਰਦੇ ਹਾਂ ਵੀ 9 ਤਰੀਕ ਨੂੰ ਜਿਹੜਾ ਨਤੀਜਾ ਆਏਗਾ ਉਹ ਕਿਸਾਨਾਂ ਦੇ ਹੱਕ 'ਚ ਆਏਗਾ ਪੰਜਾਬ ਦੀ ਨੌਜਵਾਨੀ ਆ ਬਹੁਤ ਗੀਤ ਵੀ ਆਏ ਫਿਲਮਾਂ ਵੀ ਬਣ ਗਈਆਂ ਕਿਹਾ ਜਾਂਦਾ ਸੀ ਨਸ਼ੇੜੀ ਹੋ ਗਏ ਚਿੱਟੇ ਦੇ ਆਦੀ ਹੋ ਗਏ ਜੀ ਇਹਨਾਂ ਨੇ ਤਾਂ ਗਾਂ ਔਲਾਦ ਨਹੀਂ ਪੈਦਾ ਹੋਣੀ ਨਮਰਦ ਹੋ ਰਹੇ ਆ ਪਰ ਵੱਡੇ ਵੱਡੇ ਇਹਨਾਂ ਨੌਜਵਾਨਾਂ ਨੇ ਚੱਕ ਕੇ ਪੱਥਰ ਸੜਕਾਂ ਤੋਂ ਭਰੇ ਮਾਰੇ ਤੁਸੀਂ ਕਿਵੇਂ ਦੇਖਦੇ ਹੋ ਨੌਜਵਾਨ ਮੈਂ ਇਸ ਲਹਿਰ ਨੂੰ ਬਹੁਤ ਪੋਜ਼ਿਟਿਵ ਦੇਖ ਰਿਹਾ ਮੈਂ ਸੋਚਦਾ ਵੀ ਜੇ ਆਪਾਂ ਨੂੰ ਪੋਜ਼ਿਟਿਵਿਟੀ ਸੋਚੀਏ ਤਾਂ ਫਿਰ ਸੋਚਦੇ ਵੀ ਇਹ ਕਾਨੂੰਨ ਬੜੇ ਫਾਇਦੇ ਦੇ ਆ ਹਾਂਜੀ ਫਾਇਦੇ ਦੇ ਕਿਉਂ ਆ ਜੇ ਕਾਨੂੰਨ ਲਾਗੂ ਨਾ ਹੁੰਦੇ ਤਾਂ ਸਾਨੂੰ ਸਾਡੀ ਕੌਮ ਦੇ ਮਾਣ ਹੀ ਨਹੀਂ ਸੀ ਹੋਣਾ ਅਸੀਂ ਵੀ ਉਸ ਹੌਲੀ ਹੌਲੀ ਸੋਚਣ ਲੱਗ ਪਏ ਸੀ ਹਾਂ ਕਿ ਵਾਕਈ ਜੋ ਕਹਿ ਰਹੇ ਕਿਉਂਕਿ ਜਵਾਨੀ ਵੱਡੇ ਪੱਧਰ ਤੇ ਪਲਾਨ ਕਰ ਰਹੀ ਆ ਦੇਸ਼ ਖਾਲੀ ਹੋ ਰਿਹਾ ਪੰਜਾਬ ਖਾਸ ਤੌਰ ਤੇ ਆਇਲ ਸੈਂਟਰ ਜਗ੍ਹਾ ਜਗ੍ਹਾ ਖੁੱਲੇ ਆ ਤਾਂ ਹੌਲੀ ਹੌਲੀ ਕਿਤੇ ਨਾ ਕਿਤੇ ਸਾਡੇ ਮਨ 'ਚ ਵੀ ਡਰ ਬਹਿਣ ਲੱਗ ਪਿਆ ਸੀ ਕਿ ਹਾਂ ਯਾਰ ਇਹ ਜੋ ਲੋਕ ਕਹਿੰਦੇ ਸ਼ਾਇਦ ਇਹ ਗੱਲ ਸੱਚੀ ਹੋਵੇ ਪਰ ਇਸ ਸੰਘਰਸ਼ ਨੇ ਸਾਨੂੰ ਸਿਰ ਸਾਡਾ ਉੱਚਾ ਕੀਤਾ ਬੜਾ ਮਾਣ ਮਹਿਸੂਸ ਹੋਇਆ ਕਿ ਜਿਹੜੇ ਬਜ਼ੁਰਗਾਂ ਦਾ ਇਤਿਹਾਸ ਅਸੀਂ ਪੜ੍ਹਦੇ ਸੀ ਕਿ ਉਹ ਵੱਡੇ ਵੱਡੇ ਖੰਡੇ ਵਾਹੁੰਦੇ ਸੀ ਬੰਦੇ ਘਿਓ ਦੀਆਂ ਬਾਲਟੀਆਂ ਪੀ ਜਾਂਦੇ ਸੀ ਪੰਜਾਬੀ ਕੌਮ ਇਹ ਸੀ ਉਹ ਸੀ ਅਸੀਂ ਇਤਿਹਾਸ ਪੜ੍ਹਦੇ ਸੀ ਪਰ ਸਾਨੂੰ ਲੱਗਦਾ ਸੀ ਵੀ ਇਹ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਕੋਲ ਸਾਡਾ ਅਤੀਤ ਹੀ ਰਹਿ ਜੂਗਾ ਪਾਸਟ ਜਿਹਦੇ 'ਤੇ ਅਸੀਂ ਮਾਣ ਕਰਾਂਗੇ ਪ੍ਰੈਜੈਂਟਲੀ ਸਾਡੇ ਕੋਲ ਦੱਸਣ ਵਾਸਤੇ ਕੁਝ ਹੀ ਨਹੀਂ ਸਾਡੇ ਨਾਲ ਦੀ ਪੀੜ੍ਹੀ ਸਾਡੀ ਕੀ ਦੱਸੂਗੀ ਆਪਣੇ ਬਜ਼ੁਰਗਾਂ ਨੂੰ ਵੀ ਸਾਡੇ ਜਿਹੜੇ ਆਉਣਗੇ ਸਾਡੇ ਪੁੱਤ ਪੋਤਰੇ ਉਹਨਾਂ ਨੂੰ ਕੀ ਦੱਸਾਂਗੇ ਵੀ ਹਿਸਟਰੀ 'ਚ ਅਸੀਂ ਕੀ ਕੀਤਾ ਹਰ ਬੰਦਾ ਪੜ੍ਹਦਾ ਲਿਖਦਾ ਨੌਕਰੀ ਕਰਾਉਂਦਾ ਵਿਆਹ ਕਰਾਉਂਦਾ ਰੁਜ਼ਗਾਰ ਕਰਦਾ ਕੋਠੀ ਬਣਾ ਲਈ ਕਾਰ ਬਣਾ ਲਈ ਬੱਚਿਆਂ ਨੂੰ ਵਿਆਹ ਲਾ ਇੱਕ ਪ੍ਰਾਪਤੀ ਥੋੜ੍ਹੀ ਹੁੰਦੀ ਹੈ ਤਾਂ ਅਸੀਂ ਖੁਸ਼ਕਿਸਮਤ ਆ ਕਿ ਹੁਣ ਸਾਨੂੰ ਬੱਚਿਆਂ ਨੂੰ ਦੱਸਣ ਵਾਸਤੇ ਇੱਕ ਪ੍ਰਾਪਤੀ ਹੈ ਅਤੇ ਇਹਦੇ ਵਾਸਤੇ ਜੇ ਆਪਾਂ ਪੋਜ਼ਿਟਿਵਲੀ ਕਹੀਏ ਤਾਂ ਧੰਨਵਾਦ ਵੀ ਕਰਨਾ ਬਣਦਾ ਜਿਨ੍ਹਾਂ ਨੇ ਕੌਮ ਨੂੰ ਇਕੱਠੇ ਕਰ ਦਿੱਤਾ ਬਿਲਕੁਲ ਭੁੱਲਰ ਸਾਹਿਬ ਆਖਰੀ ਸਵਾਲ ਆ ਹੋਰ ਵੀ ਮੀਡੀਆ ਵਾਲੇ ਵੀਰ ਖੜੇ ਉਹਨਾਂ ਨੇ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਆ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦੇਸ਼ ਵਿਦੇਸ਼ ਦੇ NRI ਆ ਬਹੁਤ ਚਿੰਤਤ ਹੈ ਰਾਤ ਨੂੰ 3-3 ਵਜੇ ਤਾਈਂ ਲਾਈਵ ਦੇਖ ਰਹੇ ਨੇ ਇਹ ਸਾਰੇ ਪ੍ਰੋਗਰਾਮ ਨੂੰ ਕਿ ਕਿਵੇਂ ਆ ਕਿਸਾਨ ਕਿਵੇਂ ਪਏ ਆ ਵੱਡੀ ਪੱਧਰ 'ਤੇ ਇੱਥੇ ਭੇਜ ਰਹੇ ਨੇ ਬਦਾਮਾਂ ਦੇ ਲੰਗਰ ਲੱਗੇ ਪਏ ਨੇ ਦੇਸੀ ਘਿਓ ਦੇ ਗਾਜਰਾਂ ਨੂੰ ਤੜਕੇ ਲੱਗ ਰਹੇ ਨੇ ਵੱਡੇ ਮੰਤਰੀ ਉੱਤੇ ਘੁੰਮ ਰਹੇ ਨੇ ਕੀ ਕਹਿਣਾ ਚਾਹੁੰਦੇ ਹੋ NRI ਵੀਰਾਂ ਨੂੰ ਜਾਂ ਕਈ ਪੰਜਾਬ ਦੇ ਵਿੱਚ ਹਜੇ ਵੀ ਬੈਠੇ ਦੇਖਦੇ ਸੀ ਵੀ ਉੱਥੇ ਡੰਡੇ ਨਾ ਚੱਲ ਜਾਣ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਪੰਜਾਬ ਸਿਰਫ ਇੱਕ ਖਿੱਤਾ ਨਹੀਂ ਹਾਂਜੀ ਪੰਜਾਬੀ ਬੰਦਾ ਇੱਕ ਆਪਣੇ ਆਪ ਦੇ ਵਿੱਚ ਹੀ ਪੰਜਾਬ ਹੈ ਉਹਨੇ ਜਿੱਥੇ ਜਾ ਕੇ ਬਹਿ ਜਾਣਾ ਉਹਨੇ ਪੰਜਾਬ ਵਸਾ ਦੇਣਾ ਅਸੀਂ ਦੇਖਾਂਗੇ ਇਸ ਤਰ੍ਹਾਂ ਦੇ ਦੇਸ਼ ਫਿਜੀ ਜਾਂ ਛੋਟੇ ਛੋਟੇ ਮੁਲਕ ਜਿਹੜੇ ਅਫਰੀਕਨ ਕੰਟਰੀ ਜਿੱਥੇ ਅਸੀਂ ਸੋਚ ਨਹੀਂ ਸਕਦੇ ਉੱਥੇ ਵੀ ਗੁਰਦੁਆਰਾ ਸਾਹਿਬ ਸਥਾਪਿਤ ਕਰ ਦਿੱਤੇ ਪੰਜਾਬੀ ਬੰਦਾ ਜਿੱਥੇ ਵੀ ਰਹਿੰਦਾ ਆਪਾਂ ਆਪਦੀ ਗੱਲ ਕਰੀਏ ਘਰ ਦੀ ਅਸੀਂ ਮੁਟਿਆਰ ਆ ਜਿਹੜੀ ਵਿਆਹੀ ਜਾਵੇ ਪੁੱਤਾਂ ਪੋਤਰਿਆਂ ਵਾਲੀ ਜਾਵੇ ਉਹਦੇ ਪੇਕੇ ਘਰ ਦਾ ਫਿਕਰ ਨਹੀਂ ਛੱਡਦੀ ਉਹ ਉਹਨਾਂ ਦਾ ਪੇਕਾ ਘਰ ਪੰਜਾਬ ਹੈ ਉਹ ਜਿੱਥੇ ਵੀ ਵੱਸਦੇ ਆ ਉਹਨਾਂ ਦੀਆਂ ਰਗਾਂ ਦੇ ਵਿੱਚ ਉਹਨਾਂ ਦੇ ਖੂਨ ਦੇ ਵਿੱਚ ਉਹਨਾਂ ਦਿਲ ਦੇ ਵਿੱਚ ਪੰਜਾਬ ਧੜਕਦਾ ਬਹੁਤ ਵੱਡਾ ਸ਼ੁਕਰੀਆ ਇਹਨਾਂ ਸਾਰੇ ਭਰਾਵਾਂ ਦਾ NRI ਵੀਰਾਂ ਦਾ ਜਿਹੜੇ ਉੱਥੇ ਰਹਿ ਕੇ ਵੀ ਮੈਂ ਤਾਂ ਕਹਿੰਦਾ ਜੇ ਫਲਾਈਟਸ ਕਿਤੇ ਖੁੱਲੀਆਂ ਹੁੰਦੀਆਂ ਏਅਰਲਾਈਨਾਂ ਚੱਲਦੀਆਂ ਹੁੰਦੀਆਂ ਇੱਥੇ ਉਹਨਾਂ ਦਾ ਵੀ ਬਹੁਤ ਵੱਡਾ ਇਕੱਠ ਹੋਣਾ ਸੀ ਬੈਠੇ ਉੱਥੇ ਆ ਤੜਫਦੇ ਆ ਜਿੰਨਾ ਕੁਝ ਕਰ ਸਕਦੇ ਆ ਬਹੁਤ ਵੱਡੇ ਪੱਧਰ 'ਤੇ ਕਰ ਰਹੇ ਆ NRI ਵੀਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਅਤੇ ਬਹੁਤ ਵੱਡਾ ਯੋਗਦਾਨ ਉਹਨਾਂ ਦਾ ਜੇ ਦੇਖਿਆ ਜਾਵੇ ਦਰਸ਼ਕੋ ਅੱਜ ਪੀਲੀ ਪੱਗ ਬੰਨ੍ਹ ਕੇ ਹੱਥ ਦੇ ਵਿੱਚ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦੀ ਤਸਵੀਰ ਲੈ ਕੇ ਨੌਜਵਾਨੀ ਨੂੰ ਵੱਡਾ ਸੁਨੇਹਾ ਦੇ ਰਹੇ ਨੇ ਕਿਸਾਨਾਂ ਦੇ ਹੱਕ 'ਚ ਆਏ ਨੇ ਹਰਿੰਦਰ ਭੁੱਲਰ ਜੀ ਜਿਨ੍ਹਾਂ ਦਾ ਵੱਡਾ ਨਾਂ ਹੈ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਉਹਨਾਂ ਨੇ ਆਣ ਕੇ ਕਿਸਾਨਾਂ ਨੂੰ ਸਮਰਥਨ ਦਿੱਤਾ ਔਰ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ 4-5 ਦਿਨਾਂ ਤੋਂ ਇਹ ਵੀ ਤੰਬੂ ਲਾ ਕੇ ਪਿੱਛੇ ਕੁੰਡਲੀ ਬਾਰਡਰ ਦੇ ਉੱਤੇ ਬੈਠੇ ਆ ਕਿਸਾਨਾਂ ਦੇ ਹੱਕ ਵਿੱਚ ਡਟੇ ਹੋਏ ਆ ਔਰ ਜਿਹੜੇ ਅਜੇ ਵੀ ਰਹਿੰਦੇ ਆ ਉਹ ਵੀ ਆ ਜਾਣ ਕਿਉਂਕਿ ਕਿਸਾਨਾਂ ਨੇ ਕਹਿਤਾ ਜੋ ਸਾਡੇ ਨਾਲ ਕੜੂਗਾ ਉਹੀ ਪਿੰਡਾਂ 'ਚ ਵੜੂਗਾ ਉਹਨਾਂ ਲਈ ਫਿਲਮਾਂ ਚੱਲਣੀਆਂ ਦੂਜਿਆਂ ਦਾ ਬਾਈਕਾਟ ਕਰ ਦੇਣਾ ਪੰਜਾਬੀਆਂ ਨੇ ਸੋ ਸਾਰਿਆਂ ਨੂੰ ਹੀ ਕਿਸਾਨ ਦੇ ਹੱਕ ਵਿੱਚ ਆ ਕੇ ਹਾਂ ਦਾ ਨਾਰਾ ਮਾਰਨਾ ਚਾਹੀਦਾ ਸੋ ਬਣੇ ਰਹੋ ਅੱਗੇ ਵੀ ਤੁਹਾਨੂੰ ਅਪਡੇਟ ਦਿਖਾਵਾਂਗੇ ਗੁਰਵੀਰ ਦੇ ਨਾਲ ਚਮਕੌਰ ਲੋਪੋ ਕੁੰਡਲੀ ਸਿੰਘੂ ਬਾਰਡਰ ਹਰਿਆਣਾ ਦਿੱਲੀ T5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ ਬੈਲ ਆਈਕਨ 'ਤੇ ਕਲਿੱਕ ਕਰੋ